ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਇਜ਼ਰਾਈਲੀ ਫੌਜ ਨੇ ਰਫਾਹ ਦੇ ਵਿੱਚ ਸ਼ੁਰੂ ਕੀਤੀ ਫੌਜੀ ਕਾਰਵਾਈ। ਹਮਲੇ ਵਿੱਚ ਮਾਰੇ ਗਏ 67 ਫਲਸਤੀਨੀ, 2 ਕੈਦੀਆਂ ਨੂੰ ਬਚਾਉਣ ਦਾ ਇਜ਼ਰਾਈਲ ਫੌਜ ਵੱਲੋਂ ਕੀਤਾ ਗਿਆ ਦਾਅਵਾ। ਸੈਨੇਗਲ ਦੇ ਵਿੱਚ ਰਾਸ਼ਟਰਪਤੀ ਚੋਣਾਂ ਨੂੰ ਕੀਤਾ ਗਿਆ ਮੁਲਤਵੀ। ਗੁੱਸੇ ਵਿੱਚ ਆਏ ਲੋਕਾਂ ਨੇ ਕੀਤਾ ਪ੍ਰਦਰਸ਼ਨ। ਪੁਲਿਸ ਦੇ ਨਾਲ ਝੜਪ ਦੇ ਵਿੱਚ ਮਾਰੇ ਗਏ 3 ਲੋਕ। ਰੂਸ ਨੇ ਯੂਕਰੇਨ ਦੇ ਕਈ ਖੇਤਰਾਂ ਦੇ ਵਿੱਚ ਇੱਕ ਵਾਰੀ ਮੁੜ ਕੀਤੇ ਹਵਾਈ ਹਮਲੇ। ਦਾਗੇ 45 ਡਰੋਨ, 1 ਵਿਅਕਤੀ ਜ਼ਖਮੀ, ਕਈ ਘਰਾਂ ਨੂੰ ਪਹੁੰਚਿਆ ਨੁਕਸਾਨ। ਤਿੰਨ ਦਿਨਾਂ ਬਾਅਦ ਪਾਕਿਸਤਾਨ ਚੋਣ ਕਮਿਸ਼ਨ ਨੇ ਜਾਰੀ ਕੀਤੇ ਚੋਣ ਨਤੀਜੇ। ਕਿਸੇ ਵੀ ਪਾਰਟੀ ਨੂੰ ਨਹੀਂ ਮਿਲਿਆ ਪੂਰਨ ਬਹੁਮਤ। ਨਤੀਜਿਆਂ ਦੇ ਐਲਾਨ ਦੇ ਵਿੱਚ ਦੇਰੀ ਕਾਰਨ ਵੋਟਾਂ ਦੀ ਗਿਣਤੀ ਵਿੱਚ ਧਾਂਦਲੀ ਦੇ ਲੱਗੇ ਦੋਸ਼। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਇਜ਼ਰਾਈਲੀ ਫੌਜ ਨੇ ਗਾਜ਼ਾ ਪੱਟੀ ਦੇ ਰਫਾਹ ਦੇ ਵਿੱਚ ਆਪਰੇਸ਼ਨ ਸ਼ੁਰੂ ਕਰ ਦਿੱਤਾ ਹੈ। ਫੌਜ ਨੇ ਸੋਮਵਾਰ ਤੜਕੇ ਐਲਾਨ ਕੀਤਾ ਹੈ ਕਿ 7 ਅਕਤੂਬਰ ਦੇ ਹਮਲਿਆਂ ਦੌਰਾਨ ਹਮਾਸ ਵੱਲੋਂ ਕੈਦੀ ਬਣਾਏ ਗਏ 2 ਲੋਕਾਂ ਨੂੰ ਬਚਾ ਲਿਆ ਗਿਆ। ਫੌਜ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ 2 ਇਜ਼ਰਾਈਲੀ ਕੈਦੀਆਂ ਨੂੰ ਰਫਾਹ ਦੇ ਵਿੱਚ ਇੱਕ ਸੰਯੁਕਤ ਕਾਰਵਾਈ ਦੌਰਾਨ ਰਾਤੋਂ ਰਾਤ ਬਚਾਇਆ ਗਿਆ ਹੈ। ਇਹਨਾਂ ਦੀ ਪਹਿਚਾਣ 60 ਸਾਲਾ ਫਰਨਾਂਡੋ ਸਾਈਮਨ ਮਾਰਮਨ ਅਤੇ 70 ਸਾਲਾ ਲੂਇਸ ਹਾਰ ਵਜੋਂ ਹੋਈ ਹੈ। ਇਹਨਾਂ ਲੋਕਾਂ ਨੂੰ ਹਮਾਸ ਨੇ ਕਿਬੁਤਜ਼ ਨੀਰ ਯਤਜ਼ਾਕ ਤੋਂ ਅਗਵਾ ਕੀਤਾ ਸੀ। ਦੱਸਿਆ ਜਾ ਰਿਹਾ ਹੈ ਕਿ ਦੋਵਾਂ ਕੈਦੀਆਂ ਦੀ ਹਾਲਤ ਠੀਕ ਹੈ। ਉਹਨਾਂ ਨੂੰ ਮੈਡੀਕਲ ਜਾਂਚ ਲਈ ਹਸਪਤਾਲ ਭੇਜਿਆ ਗਿਆ ਹੈ। Early this morning at 1:49 a.m., Israeli commandos carried out a hostage rescue mission deep inside Rafah in Gaza. The 2 Israeli hostages that were kidnapped by Hamas on the massacre of October 7th are now home. The hostages, aged 60 and 70, were held captive in harsh conditions. They were intentionally held in the middle of a civilian neighborhood inside a civilian building to try and prevent us from rescuing them, but we did. Fernando Marman and Luis Har are now home in Israel. They have undergone medical examination and have been reunited with their families. This rescue mission underscores the importance of our ground operation in Gaza, including Rafah, when conditions allow. 134 men, women, children, and elderly are still being held hostage in Gaza. We have a moral obligation to bring all our hostages home, and that is an obligation that we will continue doing everything in our power to fulfill. I'm very happy to announce that this night 2 released hostages landed here at Sheba Medical Center, Israel's largest hospital. They were received in our ER, and initial examination were conducted by our ER staff, and they are in a stable condition, and we intend to continue and follow them up for the coming days until we'll be for sure clear of their medical situation. ਇਜ਼ਰਾਈਲ ਅਤੇ ਹਮਾਸ ਦੇ ਵਿਚਾਲੇ ਜੰਗ ਪਿਛਲੇ 7 ਅਕਤੂਬਰ ਨੂੰ ਸ਼ੁਰੂ ਹੋਈ ਸੀ। ਹਮਾਸ ਦੇ ਹਮਲਿਆਂ ਦੇ ਵਿੱਚ ਲਗਭਗ 1200 ਇਜ਼ਰਾਈਲੀ ਨਾਗਰਿਕ ਮਾਰੇ ਗਏ ਸਨ, ਜਦੋਂ ਕਿ 250 ਇਜ਼ਰਾਈਲੀਆਂ ਨੂੰ ਕੈਦੀ ਬਣਾ ਲਿਆ ਗਿਆ ਸੀ। ਇਹਨਾਂ ਵਿੱਚੋਂ ਅਜੇ ਵੀ 130 ਕੈਦੀ ਹਮਾਸ ਦੇ ਕਬਜ਼ੇ ਵਿੱਚ ਹਨ, ਜਿਨ੍ਹਾਂ ਵਿੱਚੋਂ 29 ਲੋਕਾਂ ਦੇ ਮਾਰੇ ਜਾਣ ਦਾ ਖਦਸ਼ਾ ਹੈ। ਇਸ ਤੋਂ ਬਾਅਦ ਇਜ਼ਰਾਈਲ ਨੇ ਜੰਗ ਦਾ ਐਲਾਨ ਕੀਤਾ ਅਤੇ ਹਮਾਸ ਉੱਤੇ ਜਵਾਬੀ ਕਾਰਵਾਈ ਕੀਤੀ। ਇਸ ਜੰਗ ਦੇ ਵਿੱਚ 26,000 ਤੋਂ ਵੱਧ ਫਲਸਤੀਨੀ ਹੁਣ ਤੱਕ ਮਾਰੇ ਜਾ ਚੁੱਕੇ ਨੇ। ਇਜ਼ਰਾਈਲ ਨੇ ਗਾਜ਼ਾ ਵਿੱਚ ਲਗਾਤਾਰ ਹਮਲੇ ਕੀਤੇ ਅਤੇ ਖੇਤਰ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ। ਗਾਜ਼ਾ ਦੇ ਸਿਹਤ ਵਿਭਾਗ ਦਾ ਕਹਿਣਾ ਹੈ ਕਿ ਹੁਣ ਤੱਕ ਘੱਟੋ-ਘੱਟ 28,840 ਲੋਕ ਮਾਰੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚ ਜ਼ਿਆਦਾਤਰ ਔਰਤਾਂ ਅਤੇ ਬੱਚੇ ਹਨ।
ਤੁਹਾਨੂੰ ਦੱਸ ਦਈਏ ਕਿ ਰਫਾਹ ਦੇ ਵਿੱਚ ਇਸ ਸਮੇਂ ਗਾਜ਼ਾ ਦੇ 13 ਲੱਖ ਲੋਕ ਰਹਿ ਰਹੇ ਨੇ। ਸੰਯੁਕਤ ਰਾਸ਼ਟਰ ਦੇ ਮੁਤਾਬਕ ਇਸ ਸ਼ਹਿਰ ਦੇ ਵਿੱਚ ਰਹਿਣ ਵਾਲੇ ਜ਼ਿਆਦਾਤਰ ਲੋਕ ਉਹ ਨੇ ਜਿਨ੍ਹਾਂ ਨੂੰ ਗਾਜ਼ਾ ਦੇ ਹੋਰ ਹਿੱਸਿਆਂ ਤੋਂ ਬਾਹਰ ਕੱਢਿਆ ਗਿਆ ਹੈ। ਇਸ ਤੋਂ ਪਹਿਲਾਂ ਇਜ਼ਰਾਈਲੀ ਫੌਜ ਨੇ ਉਨਰਾ ਦੇ ਗਾਜ਼ਾ ਹੈੱਡਕੁਆਰਟਰ ਦੇ ਹੇਠਾਂ ਸੈਂਕੜੇ ਮੀਟਰ ਲੰਬੇ ਇੱਕ ਸੁਰੰਗ ਨੈਟਵਰਕ ਦੀ ਖੋਜ ਕਰਨ ਦਾ ਦਾਅਵਾ ਕੀਤਾ ਸੀ। ਫੌਜ ਦੇ ਇੰਜੀਨੀਅਰਾਂ ਨੇ ਵਿਦੇਸ਼ੀ ਸਮਾਚਾਰ ਸੰਗਠਨਾਂ ਦੇ ਪੱਤਰਕਾਰਾਂ ਨੂੰ ਉਹ ਸੁਰੰਗ ਵੀ ਵਿਖਾਈ। ਇਜ਼ਰਾਈਲ ਨੇ ਦਾਅਵਾ ਕੀਤਾ ਹੈ ਕਿ ਯੂਕਰੇਨ ਤੋਂ ਫੰਡ ਪ੍ਰਾਪਤ ਕਰਨ ਵਾਲੇ ਸਕੂਲਾਂ ਦੇ ਵਿੱਚ ਹਮਾਸ ਨੇ ਆਪਣੇ ਟਿਕਾਣੇ ਬਣਾਏ ਹੋਏ ਹਨ। ਉਨ੍ਹਾਂ ਦੋਸ਼ ਲਾਇਆ ਹੈ ਕਿ ਇਨ੍ਹਾਂ ਸਕੂਲਾਂ ਦੇ ਵਿੱਚ ਫਲਸਤੀਨੀ ਬੱਚਿਆਂ ਨੂੰ ਯਹੂਦੀਆਂ ਦੇ ਨਾਲ ਵਿਤਕਰਾ ਅਤੇ ਨਫ਼ਰਤ ਕਰਨਾ ਸਿਖਾਇਆ ਜਾਂਦਾ ਹੈ। ਇਹ ਦਾਅਵਾ ਅਜਿਹੇ ਸਮੇਂ ਦੇ ਵਿੱਚ ਕੀਤਾ ਹੈ ਜਦੋਂ ਸੰਯੁਕਤ ਰਾਸ਼ਟਰ ਦੀ ਸਹਾਇਤਾ ਏਜੰਸੀ ਅਤੇ ਉਸ ਦੇ ਮੁਲਾਜ਼ਮਾਂ ਉੱਤੇ ਇਜ਼ਰਾਈਲ ਖਿਲਾਫ ਜੰਗ ਦੇ ਵਿੱਚ ਸ਼ਾਮਲ ਹੋਣ ਦੇ ਦੋਸ਼ ਲੱਗੇ ਨੇ। ਇਜ਼ਰਾਈਲ ਦੀ ਇਸ ਰਿਪੋਰਟ ਤੋਂ ਬਾਅਦ ਅਮਰੀਕਾ ਸਮੇਤ ਦਰਜਨ ਦੇ ਕਰੀਬ ਦੇਸ਼ਾਂ ਨੇ ਉਨਰਾ ਨੂੰ ਦਿੱਤੀ ਜਾਣ ਵਾਲੀ ਫੰਡਿੰਗ ਰੋਕ ਦਿੱਤੀ ਸੀ। To ensure sustainable peace, there must be de-radicalization to tackle the genocidal Hamas ideology that led to October 7, a massacre involving not only UNRWA staff, but hundreds of UNRWA graduates. And as international donors now think about what to do with those funds they have suspended to UNRWA, the question they should be asking is not how many UNRWA staff participated in the October 7 massacre, but how many UNRWA school graduates participated in the massacre. And if indeed 70% of the population of the Gaza Strip is falsely classified by the United Nations as refugees and receiving education services from the United Nations, it only stands to reason that around 70% of the perpetrators of the October 7 massacre were in fact graduates of the UN-run, internationally funded schools in Gaza that have been raising generation upon generation on a diet of jihad and martyrdom. UNRWA's schools indoctrinate Palestinian children to genocide and terror. They have brutalized generations of Palestinian children. The next generation must be educated toward peace. We therefore call on the international community to replace UNRWA with responsible aid agencies capable of educating Palestinian children in a way that paves a way for peace and capable of delivering humanitarian aid to people in Gaza while stopping Hamas from hijacking it and calling it out when it does. Israel would of course welcome the participation of moderate Arab states, which have already successfully de-radicalized their school curricula over the past decade in creating a different and better future for Gaza. Israel's total victory over the Hamas October 7 machine is coming, destroying Hamas, demilitarizing Gaza, de-radicalizing Palestinian society. ਆਗਾਮੀ ਰਾਸ਼ਟਰਪਤੀ ਚੋਣਾਂ ਦੇ ਵਿੱਚ ਦੇਰੀ ਕਰਨ ਦੇ ਰਾਸ਼ਟਰਪਤੀ ਮੈਕੀ ਸੈਲ ਦੇ ਫੈਸਲੇ ਦੇ ਖਿਲਾਫ ਹਿੰਸਕ ਵਿਰੋਧ ਪ੍ਰਦਰਸ਼ਨਾਂ ਦੇ ਵਿੱਚ 3 ਲੋਕਾਂ ਦੀ ਮੌਤ ਤੋਂ ਬਾਅਦ ਸੈਨੇਗਲ ਦਾ ਰਾਜਨੀਤਿਕ ਸੰਕਟ ਹੋਰ ਡੂੰਘਾ ਹੋ ਚੁੱਕਿਆ ਹੈ। 25 ਫਰਵਰੀ ਨੂੰ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਨੂੰ ਮੁਲਤਵੀ ਕਰਨ ਦੇ ਫੈਸਲੇ ਨੇ ਦੇਸ਼ ਅੰਦਰ ਗੁੱਸਾ ਅਤੇ ਵਿਦੇਸ਼ਾਂ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ। ਰਾਸ਼ਟਰਪਤੀ ਸੈਲ ਨੇ ਕੁਝ ਉਮੀਦਵਾਰਾਂ ਦੀਆਂ ਯੋਗਤਾਵਾਂ ਨੂੰ ਲੈ ਕੇ ਪਾਰਲੀਮੈਂਟ ਅਤੇ ਸੰਵਿਧਾਨਕ ਕੌਂਸਲ ਵਿਚਾਲੇ ਵਿਵਾਦ ਦਾ ਹਵਾਲਾ ਦੇ ਕੇ ਚੋਣਾਂ ਨੂੰ ਮੁਲਤਵੀ ਕਰਨ ਨੂੰ ਜਾਇਜ਼ ਠਹਿਰਾਇਆ ਹੈ। ਉਹਨਾਂ ਨੇ ਤੁਸ਼ਟੀਕਰਨ ਅਤੇ ਸੁਲਹ ਸਫਾਈ ਦੀ ਪ੍ਰਕਿਰਿਆ ਅਪਣਾਉਣ ਦਾ ਦਾਅਵਾ ਕੀਤਾ। ਹਾਲਾਂਕਿ ਅਮਰੀਕਾ ਅਤੇ ਯੂਰਪੀਅਨ ਯੂਨੀਅਨ ਦੋਵਾਂ ਨੇ ਚੋਣਾਂ ਵਿੱਚ ਦੇਰੀ ਕਰਨ ਦੇ ਫੈਸਲੇ ਦੀ ਆਲੋਚਨਾ ਕੀਤੀ ਹੈ। ਸੈਨੇਗਲ ਦੀ ਪਾਰਲੀਮੈਂਟ ਨੇ ਸੈਲ ਦੇ ਕਾਰਜਕਾਲ ਨੂੰ ਵਧਾਉਣ ਲਈ ਵੀ ਵੋਟਿੰਗ ਕੀਤੀ ਹੈ। ਸ਼ੁੱਕਰਵਾਰ ਨੂੰ ਦੇਸ਼ ਭਰ ਦੇ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ ਸਨ। ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨੇ ਭੀੜ ਨੂੰ ਖਿੰਡਾਉਣ ਦੇ ਲਈ ਅਥਰੂ ਗੈਸ ਦੀ ਵਰਤੋਂ ਕੀਤੀ ਅਤੇ ਮੁੱਖ ਸੜਕਾਂ, ਰੇਲ ਲਾਈਨਾਂ ਅਤੇ ਪ੍ਰਮੁੱਖ ਬਾਜ਼ਾਰਾਂ ਨੂੰ ਬੰਦ ਕਰ ਦਿੱਤਾ। ਕਈ ਥਾਵਾਂ ਉੱਤੇ ਪ੍ਰਦਰਸ਼ਨਕਾਰੀਆਂ ਅਤੇ ਪੁਲਿਸ ਵਿਚਾਲੇ ਝੜਪ ਵੀ ਹੋਈ। ਇਨ੍ਹਾਂ ਝੜਪਾਂ ਵਿੱਚ 3 ਲੋਕਾਂ ਦੀ ਮੌਤ ਹੋਣ ਦੀ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਮਰਨ ਵਾਲਿਆਂ ਵਿੱਚ ਇੱਕ 19 ਸਾਲਾ ਸਟੂਡੈਂਟ ਵੀ ਸ਼ਾਮਲ ਹੈ। ਵਿਰੋਧੀ ਪਾਰਟੀ ਪਾਸਟੇਵ ਦੇ ਕੋਆਰਡੀਨੇਟਰ ਨੇ ਮੌਤ ਦੀ ਪੁਸ਼ਟੀ ਕੀਤੀ ਅਤੇ ਕਿਹਾ ਹੈ ਕਿ ਵਿਰੋਧ ਪ੍ਰਦਰਸ਼ਨ ਦੌਰਾਨ ਪੀੜਤ ਦੇ ਸਿਰ ਦੇ ਵਿੱਚ ਗੋਲੀ ਮਾਰੀ ਗਈ ਸੀ। AFP ਦੇ ਨਾਲ ਗੱਲ ਕਰਨ ਵਾਲੇ ਉਸਦੇ ਰਿਸ਼ਤੇਦਾਰਾਂ ਦੇ ਮੁਤਾਬਕ ਰਾਜਧਾਨੀ ਡਕਾਰ ਦੇ ਵਿੱਚ ਸ਼ੁੱਕਰਵਾਰ ਨੂੰ ਝੜਪਾਂ ਦੌਰਾਨ ਉਸ ਨੂੰ ਗੋਲੀ ਮਾਰ ਦਿੱਤੀ ਗਈ ਸੀ। All right, good afternoon. I'll start off with a statement on Senegal. I can tell you the Secretary General is closely following with concern the developments in Senegal. The Secretary General urges national stakeholders to engage in dialogue, uphold a peaceful political environment, refrain from the use of violence, and to ensure the holding of an inclusive and transparent presidential elections within the framework designated by the
Senegalese constitution. The Secretary General reaffirms the United Nations' commitment to continuing to support the consolidation of democracy and promotion of peace, stability, and development in Senegal. ਰੂਸ ਦੇ ਨਾਲ ਜੰਗ ਦੇ ਵਿਚਕਾਰ ਯੂਕਰੇਨ ਨੇ ਐਤਵਾਰ ਨੂੰ ਸਾਬਕਾ ਉਪ ਰੱਖਿਆ ਮੰਤਰੀ ਲੈਫਟੀਨੈਂਟ ਜਨਰਲ ਅਲੈਗਜ਼ੈਂਡਰ ਪਾਵਲਯੂਕ ਨੂੰ ਨਵਾਂ ਫੌਜ ਮੁਖੀ ਨਿਯੁਕਤ ਕੀਤਾ ਹੈ। ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਨੇ ਰੂਸ ਦੇ ਖਿਲਾਫ ਜੰਗ ਦੇ ਵਿੱਚ ਫੌਜ ਨੂੰ ਮਜ਼ਬੂਤ ਕਰਨ ਦੇ ਲਈ 4 ਦਿਨਾਂ ਵਿੱਚ ਦੂਜੀ ਵਾਰ ਫੌਜ ਮੁਖੀ ਨੂੰ ਬਦਲਿਆ ਹੈ। ਜ਼ੈਲੈਂਸਕੀ ਨੇ ਸਾਬਕਾ ਉਪ ਰੱਖਿਆ ਮੰਤਰੀ ਅਲੈਗਜ਼ੈਂਡਰ ਪਾਵਲਯੂਕ ਨੂੰ ਫੌਜ ਦਾ ਨਵਾਂ ਕਮਾਂਡਰ ਨਿਯੁਕਤ ਕੀਤਾ ਹੈ। ਉਹ ਕਰਨਲ ਜਨਰਲ ਅਲੈਗਜ਼ੈਂਡਰ ਸਿਰਸਕੀ ਦੀ ਥਾਂ ਲਵੇਗਾ, ਜਿਸ ਨੂੰ ਵੀਰਵਾਰ ਨੂੰ ਯੂਕਰੇਨ ਦੇ ਬਾਹਰ ਜਾਣ ਵਾਲੇ ਫੌਜੀ ਮੁਖੀ ਜਨਰਲ ਵੈਲੇਰੀ ਜ਼ਲੂਜ਼ਨੀ ਦੀ ਥਾਂ ਲੈਣ ਲਈ ਨਾਮਜ਼ਦ ਕੀਤਾ ਗਿਆ ਸੀ। ਤੇ ਉਧਰ ਦੂਜੇ ਪਾਸੇ ਰੂਸੀ ਫੌਜ ਨੇ ਯੂਕਰੇਨ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ 5.5 ਘੰਟੇ ਤੱਕ ਲਗਾਤਾਰ 45 ਡਰੋਨ ਦਾਗੇ। ਯੂਕਰੇਨ ਦੀ ਫੌਜ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਉਸਨੇ 9 ਵੱਖ-ਵੱਖ ਖੇਤਰਾਂ ਵਿੱਚ 40 ਇਰਾਨੀ ਨਿਰਮਿਤ ਡਰੋਨਾਂ ਨੂੰ ਨਸ਼ਟ ਕੀਤਾ ਹੈ। ਜਿਨ੍ਹਾਂ ਇਲਾਕਿਆਂ ਦੇ ਵਿੱਚ ਡਰੋਨ ਹਮਲੇ ਹੋਏ ਨੇ ਉਹਨਾਂ ਵਿੱਚ ਰਾਜਧਾਨੀ ਕੀਵ ਦੇ ਬਾਹਰੀ ਇਲਾਕੇ ਵੀ ਸ਼ਾਮਲ ਨੇ। 5.5 ਘੰਟੇ ਤੱਕ ਚੱਲੇ ਇਸ ਡਰੋਨ ਹਮਲੇ ਵਿੱਚ ਖੇਤੀਬਾੜੀ ਸਹੂਲਤਾਂ ਅਤੇ ਤੱਟਵਰਤੀ ਬੁਨਿਆਦੀ ਢਾਂਚੇ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਮਾਈਕਲੋਆਈਵ ਇਲਾਕੇ ਦੇ ਵਿੱਚ ਹੋਏ ਹਮਲੇ ਵਿੱਚ ਇੱਕ ਵਿਅਕਤੀ ਜ਼ਖਮੀ ਹੋਇਆ, ਜਦਕਿ ਕਈ ਰਿਹਾਇਸ਼ੀ ਇਮਾਰਤਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਪਾਕਿਸਤਾਨ ਦੇ ਵਿੱਚ 8 ਫਰਵਰੀ ਨੂੰ ਹੋਈਆਂ ਆਮ ਚੋਣਾਂ ਦੇ ਨਤੀਜਿਆਂ ਨੇ ਦੇਸ਼ ਭਰ ਦੀਆਂ ਸਿਆਸੀ ਪਾਰਟੀਆਂ ਨੂੰ ਹੈਰਾਨ ਕਰ ਦਿੱਤਾ। ਇਨ੍ਹਾਂ ਆਮ ਚੋਣਾਂ ਵਿੱਚ ਕੋਈ ਵੀ ਪਾਰਟੀ ਬਹੁਮਤ ਦੇ ਅੰਕੜਿਆਂ ਨੂੰ ਛੂ ਨਹੀਂ ਸਕੀ। ਸੋਮਵਾਰ ਨੂੰ ਪਾਕਿਸਤਾਨ ਦੇ ਚੋਣ ਕਮਿਸ਼ਨ ਨੇ 3 ਦਿਨਾਂ ਬਾਅਦ ਪੂਰੇ ਨਤੀਜੇ ਜਾਰੀ ਕੀਤੇ, ਜਿਸ ਦੇ ਵਿੱਚ ਰਾਸ਼ਟਰੀ ਅਤੇ ਸੂਬਾਈ ਅਸੈਂਬਲੀਆਂ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਦੀ ਸਥਿਤੀ ਬਾਰੇ ਜਾਣਕਾਰੀ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਪਾਕਿਸਤਾਨ ਦੇ ਵਿੱਚ ਨਤੀਜਿਆਂ ਦੇ ਐਲਾਨ ਦੇ ਵਿੱਚ ਹੋਈ ਦੇਰ ਕਾਰਨ ਵੋਟਾਂ ਦੀ ਗਿਣਤੀ ਵਿੱਚ ਧਾਂਦਲੀ ਦੇ ਦੋਸ਼ ਲੱਗੇ ਨੇ। ਚੋਣਾਂ ਵਿੱਚ ਕਥਿਤ ਧਾਂਦਲੀ ਦੇ ਖਿਲਾਫ ਪੀਟੀਆਈ ਆਗੂਆਂ ਨੇ ਅੱਜ ਵਿਰੋਧ ਪ੍ਰਦਰਸ਼ਨ ਵੀ ਕੀਤੇ। ਪੀਟੀਆਈ ਆਗੂਆਂ ਅਤੇ ਵਰਕਰਾਂ ਨੇ ਉੱਤਰੀ ਵਜ਼ੀਰਿਸਤਾਨ ਵਿੱਚ ਰੋਸ ਮਾਰਚ ਕੱਢਿਆ ਹੈ, ਜਿਸ ਉੱਤੇ ਪੁਲਿਸ ਨੇ ਗੋਲੀਬਾਰੀ ਵੀ ਕੀਤੀ। ਪੀਟੀਆਈ ਆਗੂਆਂ ਦਾ ਦੋਸ਼ ਹੈ ਕਿ ਉਹਨਾਂ ਦੀ ਪਾਰਟੀ ਦੇ ਵਰਕਰਾਂ ਨੂੰ ਹਰਾਉਣ ਲਈ ਇਲੈਕਸ਼ਨ ਕਮਿਸ਼ਨ ਨੇ ਨਤੀਜਿਆਂ ਦੇ ਨਾਲ ਛੇੜਛਾੜ ਕੀਤੀ ਹੈ। शाम 10 बजे के बाद उस दिन शाम 10 बजे किसी ने यह फैसला किया कि पाकिस्तान की जमहूरियत पर हमला करना है, मखसूस हलकों में जो नताइज हैं उनको तब्दील करना है। अब ये फैसला किसका था? ये उन हलकों में फर्दन किसी ने ये फैसला किया, उन हलकों में जो लोग थे जो फैसला करने की सकत रखते थे, या ये फैसला कहीं और हुआ, मुझे इसका इल्म नहीं है। लेकिन उसके बाद जो मंजर हमने देखा वो अंदोनाक था। मुझे खुद हल्का एन 128 में वहाँ के आरओ ने और वहाँ मुकर्रर पुलिस ने पकड़कर गरिबान से निकाल दिया आरओ के दफ्तर से बाहर। मेरी बेगम साहबा मेरे साथ थी, मेरे इलेक्शन एजेंट के तौर पे हमें बाहर धुतकारा गया और हमारे पूछने पर सिर्फ ये कहा गया कि आपको यहाँ बैठने की इजाज़त नहीं है। उसके बाद जो हुआ वो एक सानिया था। हमें जो आरओ जो प्रिजाइडिंग अफसर से फॉर्म 45 मिले जो कि मौसूल हो रहे थे, उनमें मैं 90,000 से जायद की लीड से जीत चुका हूँ ये इलेक्शन एन 128 से। लेकिन अगले दिन 1 बजे जो फॉर्म 47 शाया किया गया उसमें मेरी जीत को 12,000 वोटों से शिकस्त में तब्दील कर दिया गया। मुझे 1,60,000 वोट दिखाए गए और मेरे मद्दे मुकाबिल को 1,72,000, जबकि हमारे पास जो फॉर्म है उनमें उनके वोट 60,000 से ऊपर नहीं जाते। लिहाजा एक ऐसा हौलनाक अमल किया गया, 1,10,000 वोट जाली जो हैं वो कहीं से पैदा करके डाले गए। ये जमहूरियत की तौहीन तो है ही, ये उन लाखों लोगों की तौहीन है जिन्होंने उस दिन बाहर निकलकर वोट डाला। हम इस तौहीन के खिलाफ खड़े हैं, जो एतमाद को ठेस पहुंचाई गई है लोगों के, उसके लिए हम खड़े हैं, हम लड़ते रहेंगे। ये बताएं कि आप इससे पहले जो हुकूमत में आ रही है, देखिए मुझे बहुत अफसोस हो रहा है, हम जो मुकदमे लड़ रहे थे 2017 में वो क्या मुकदमे थे? हम यही कह रहे थे कि अदालती अमल के जरिए रजीम चेंज नहीं होना चाहिए इस मुल्क में। अवाम को मौका दें कि वो मुंतखब करें किसने हुकूमत में रहना है, किसने हुकूमत में नहीं रहना। ऐसा नहीं होना चाहिए कि आप JITs बनाएं, अदालतों को बिठाएं और उनके जरिए किसी के नाम पे सुर्ख लकीर लगाएं और उसको बाहर निकाल दें। हम उस उसूल के लिए तब भी लड़ रहे थे और मैं उस उसूल के लिए आज भी लड़ रहा हूँ। ये काम जमहूर के हवाले करें, अवाम के हवाले करें, उन्हें वोट डालने दें, उनके वोट को वाक़ियतन इज्जत दें,
اور آج مجھے افسوس ہے کہ جو عوام کے ووٹ کی عزت کی بات کرتے تھے وہ آج اس بے توقیری اور بے عزتی کی بنیاد پر حکومت قائم کرنا چاہتے ہیں. اس کا مطلب آپ کی ججمنٹ ٹھیک نہیں تھی اس وقت؟ بالکل ٹھیک تھی. میری ججمنٹ کسی شخص کے حوالے سے نہ تب تھی نہ آج ہے. میری ججمنٹ ایک اصول کے حوالے سے ہے. جو بھی اس اصول کے لیے کھڑا ہے میں اس کے ساتھ کھڑا تھا اور کھڑا رہوں گا. مجھے نہیں پتا. دیکھیں یہ بات تو شواہد سے کرنی چاہیے. مجھے اتنا پتا ہے کہ دھاندلی ہوئی ہے. مجھے یہ پتا ہے کہ دھاندلی کیسے ہوئی ہے. آروز نے اور پولیس افسران نے کیا رول ادا کیا ہے وہ سب میرے سامنے ہے. آرو صاحبان اور پولیس افسران نے جو موجود تھے موقع پہ آرو کے دفتروں میں انہوں نے لوگوں کو پکڑ کر امیدواروں کو باہر نکالا, دروازے بند کیے, مار پیٹ کی اور اس کے بعد جو دستاویزات بنائیں جن کا اب ہم نے تقاضا کیا ہے کہ دکھائیں ہمیں کس بنیاد پہ یہ 1 لاکھ کی لیڈ جو ہے اس کو 12,000 کی شکست میں تبدیل کیا گیا. ਪਾਕਿਸਤਾਨ ਦੇ ਕੇਅਰਟੇਕਰ ਪ੍ਰਧਾਨ ਮੰਤਰੀ ਅਨਵਾਰ ਉਲ ਹਕ ਕੱਕੜ ਨੇ ਸੋਮਵਾਰ ਨੂੰ ਆਮ ਚੋਣਾਂ 2024 ਦੇ ਵਿੱਚ ਧਾਂਦਲੀ ਦੇ ਦੋਸ਼ਾਂ ਨੂੰ ਰੱਦ ਕਰਦਿਆਂ ਕਿਹਾ ਹੈ ਕਿ ਨਤੀਜਿਆਂ ਦੇ ਐਲਾਨ ਦੇ ਵਿੱਚ ਦੇਰੀ ਦਾ ਮਤਲਬ ਧਾਂਦਲੀ ਨਹੀਂ ਹੈ। ਇਸਲਾਮਾਬਾਦ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ PM ਕੱਕੜ ਨੇ ਕਿਹਾ ਹੈ ਕਿ ਸੁਰੱਖਿਆ ਚਿੰਤਾਵਾਂ ਕਾਰਨ ਇੰਟਰਨੈਟ ਸਿਗਨਲ ਦੇ ਵਿੱਚ ਰੁਕਾਵਟ ਕਾਰਨ ਸੰਬੰਧਿਤ ਸਟਾਫ ਨੂੰ ਵੋਟਾਂ ਇਕੱਠੀਆਂ ਕਰਨ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। उन्होंने कहा कि देरी का मतलब धांधली नहीं है। PM ਕੱਕੜ ने अगे कहा है कि आम चोणां 2018 ਦੇ ਵਿੱਚ नतीजे इकट्ठे करन दी प्रक्रिया ਵਿੱਚ लगभग 66 घंटे लग गए पर 2024 ਦੇ ਵਿੱਚ ਇਹ 36 घंटिਆਂ ਵਿੱਚ पूरा हो गया। साथ में इस मरतबा आपको पता है कि कितना वक्त लगा है ये अराउंड 6 करोड़ 5 लाख वोटर्स को वोट काउंट करते हुए। सबसे पहले तो ये जहन में ज़रूर रखें कि लेट्स से स्वीडन में 6.5 मिलियन की पॉपुलेशन है, वहाँ पे उनको 10 से 12 दिन लगे थे काउंट करने में 2018 में। इंडोनेशिया में ऑलमोस्ट 1 महीना लगा था। हमें कितना लगा किसी को पता? और आप सब कहते हैं कि ये रिग्ड इलेक्शन है, पता किसी को नहीं है। मैं फिर पूछ लेता हूँ यहाँ पे फॉरेन जर्नलिस्ट, डज एनीवन नो हाउ लॉन्ग डिड इट टेक टू कंपाइल द रिजल्ट्स in 2024 Pakistan's election in which most of the potent questions are about rigging? Sir, I'm asking about a figure. Do you have the figure? Okay. No, I'm not having a conversation. We'll go. Just ओ भाई मुझे बात करने देंगे या नहीं करने देंगे? ओ भाई मैंने आपसे पूछा कितने घंटों में है, सवाल का जवाब नहीं है। ओ मेरे भाई नहीं है ना किसी के पास, अब क्यों इस पे आप इतने गुस्से में आ रहे हो? वो देखिए फॉरेन जर्नलिस्ट नहीं गुस्से में आ रहे। मैंने एक सिंपल सा सवाल पूछा कि वहाँ पे इतने अरसे में हुआ है, हमारे यहाँ इस वक्त कितना वक्त लगा है किसी को पता है? सब ने कहा नहीं। बस इतनी सी बात है, अब आगे चलते हैं। 36 घंटे में 36 आवर्स में ये कंपाइल हुए। 2018 में हो सकता है किसी को याद ना हो, फिर मैं बता देता हूं 66 आवर्स में हुए थे, 66 घंटे में। जब कितने पोलिंग स्टेशंस थे आपके ख्याल में? 92,000। चलो मैं खुद बता देता हूं, फिगर नहीं होगा लोगों के ज़हन पे। 92,000 पोलिंग स्टेशंस थे और इसको सिक्योर करने के लिए तरीक़ेकार ये बनाया गया था कि क्लस्टर बनाया जाएगा, वहाँ पे उनको सिक्योरिटी व्हीकल प्रोवाइड की जाएगी और वो आरओ के ऑफिस तक लेकर आएंगे। उससे पहले काउंटिंग होनी थी। आखिर इन तमाम चीज़ों के लिए वक्त नहीं लगना था। ਬੀਤੇ ਦਿਨੀ ਭਾਰਤ ਅਤੇ ਆਸਟ੍ਰੇਲੀਆ ਵਿਚਕਾਰ ਅੰਡਰ 19 ਕ੍ਰਿਕਟ ਵਿਸ਼ਵ ਕੱਪ ਦਾ ਫਾਈਨਲ ਮੁਕਾਬਲਾ ਦੱਖਣੀ ਅਫਰੀਕਾ ਦੇ ਵਿਲੋਮੂਰ ਸਟੇਡੀਅਮ ਦੇ ਵਿੱਚ ਖੇਡਿਆ ਗਿਆ, ਜਿੱਥੇ ਆਸਟ੍ਰੇਲੀਆ ਨੇ ਭਾਰਤ ਨੂੰ 79 ਦੌੜਾਂ ਦੇ ਨਾਲ ਹਰਾ ਕੇ ਖਿਤਾਬ ਉੱਤੇ ਕਬਜ਼ਾ ਕਰ ਲਿਆ। ਟਾਸ ਹਾਰ ਕੇ ਪਹਿਲਾਂ ਬੱਲੇਬਾਜ਼ੀ ਕਰਨ ਉਤਰੀ ਆਸਟ੍ਰੇਲੀਆ ਨੇ ਹਰਜਤ ਸਿੰਘ ਦੇ ਸ਼ਾਨਦਾਰ ਅਰਧ ਸੈਂਕੜੇ, ਹਿਊ ਵਾਈਬਜਨ ਅਤੇ ਓਲੀ ਪੀਕ ਦੀਆਂ ਉਪਯੋਗੀ ਪਾਰੀਆਂ ਦੀ ਬਦੌਲਤ 50 ਓਵਰਾਂ ਦੇ ਵਿੱਚ 7 ਵਿਕਟਾਂ ਦੇ ਨੁਕਸਾਨ ਉੱਤੇ 253 ਦੌੜਾਂ ਬਣਾਈਆਂ। 254 ਦੌੜਾਂ ਦੇ ਟੀਚੇ ਦਾ ਪਿੱਛਾ ਕਰਨ ਉਤਰੀ ਭਾਰਤੀ ਟੀਮ ਦੀ ਸ਼ੁਰੂਆਤ ਖਰਾਬ ਰਹੀ ਅਤੇ ਓਪਨਰ ਕੁਲਕਰਨੀ ਤੀਜੇ ਓਵਰ ਦੇ ਵਿੱਚ ਹੀ 3 ਦੌੜਾਂ ਬਣਾ ਕੇ ਆਊਟ ਹੋ ਗਿਆ।
ਇਸ ਤੋਂ ਬਾਅਦ ਮੁਸ਼ੀਰ ਖਾਨ ਨੇ ਕੁਝ ਵਧੀਆ ਸ਼ਾਟ ਖੇਡੇ, ਪਰ ਉਹ ਵੀ ਜ਼ਿਆਦਾ ਦੇਰ ਟਿਕ ਕੇ ਨਾ ਖੇਡ ਸਕਿਆ ਤੇ 22 ਦੌੜਾਂ ਬਣਾ ਕੇ ਆਊਟ ਹੋ ਗਿਆ। ਸੈਮੀਫਾਈਨਲ ਮੈਚ ਦੇ ਹੀਰੋ ਰਹੇ ਸਚਿਨ ਧਾਸ ਵੀ 9 ਦੌੜਾਂ ਬਣਾ ਕੇ ਪੈਵੇਲੀਅਨ ਪਰਤ ਗਿਆ। ਸੂਝ-ਬੂਝ ਦੇ ਨਾਲ ਬੱਲੇਬਾਜ਼ੀ ਕਰ ਰਹੇ ਓਪਨਰ ਆਦਰਸ਼ ਸਿੰਘ ਨੇ ਆਪਣੇ ਵੱਲੋਂ ਟੀਮ ਦੀ ਬੇੜੀ ਪਾਰ ਲਗਾਉਣ ਦੀ ਭਰਪੂਰ ਕੋਸ਼ਿਸ਼ ਕੀਤੀ, ਪਰ ਉਹ ਵੀ ਆਸਟ੍ਰੇਲੀਆ ਦੀ ਗੇਂਦਬਾਜ਼ੀ ਅੱਗੇ ਗੋਡੇ ਟੇਕ ਗਿਆ ਤੇ 47 ਦੌੜਾਂ ਬਣਾ ਕੇ ਕੈਚ ਆਊਟ ਹੋ ਗਿਆ। ਇਸ ਤਰ੍ਹਾਂ ਇਹ ਮੁਕਾਬਲਾ ਆਸਟ੍ਰੇਲੀਆ ਨੇ 79 ਦੌੜਾਂ ਨਾਲ ਜਿੱਤ ਕੇ ਖਿਤਾਬ ਆਪਣੇ ਨਾਮ ਕਰ ਲਿਆ। ਦੱਸ ਦਈਏ ਕਿ ਆਸਟ੍ਰੇਲੀਆ ਨੇ ਚੌਥੀ ਵਾਰ ਇਸ ਖਿਤਾਬ ਉੱਤੇ ਕਬਜ਼ਾ ਕੀਤਾ ਹੈ, ਜਦਕਿ ਭਾਰਤ ਸਭ ਤੋਂ ਵੱਧ 5 ਵਾਰ ਅੰਡਰ 19 ਵਿਸ਼ਵ ਕੱਪ ਦਾ ਚੈਂਪੀਅਨ ਰਹਿ ਚੁੱਕਿਆ ਹੈ। It's just unreal. We just won the World Cup for Australia, so I don't think anything gets much better than that. Well, to be honest, I didn't even think I'd be playing, so I'm just stoked to be out here. The bowlers did an absolutely outstanding job, hitting the stumps all the time, getting their 2 main players out pretty early. ਰਿਪਬਲਿਕਨ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਦਾਅਵੇਦਾਰ ਡੋਨਾਲਡ ਟਰੰਪ ਨੇ ਆਪਣੇ ਵਿਰੋਧੀ ਨਿੱਕੀ ਹੇਲੀ ਉੱਤੇ ਨਿਸ਼ਾਨਾ ਸਾਧਿਆ ਅਤੇ ਚੋਣ ਪ੍ਰਚਾਰ ਵਿੱਚ ਉਹਨਾਂ ਦੇ ਪਤੀ ਦੀ ਗੈਰ ਹਾਜ਼ਰੀ ਉੱਤੇ ਸਵਾਲ ਖੜੇ ਕੀਤੇ। ਟਰੰਪ ਨੇ ਕਿਹਾ ਕਿ ਨਿੱਕੀ ਹੇਲੀ ਦੇ ਪਤੀ ਕਿੱਥੇ ਨੇ, ਸ਼ਾਇਦ ਉਹ ਆਪਣੀ ਪਤਨੀ ਦਾ ਚੋਣਾਂ ਵਿੱਚ ਸਾਥ ਨਹੀਂ ਦੇਣਾ ਚਾਹੁੰਦੇ। ਟਰੰਪ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਹੇਲੀ ਦੇ ਪਤੀ ਨਹੀਂ ਚਾਹੁੰਦੇ ਕਿ ਹੇਲੀ ਰਾਸ਼ਟਰਪਤੀ ਬਣੇ, ਇਹੀ ਕਾਰਨ ਹੈ ਕਿ ਉਹ ਉਹਨਾਂ ਦੇ ਨਾਲ ਨਹੀਂ ਹਨ। ਦੱਸ ਦਈਏ ਕਿ ਨਿੱਕੀ ਹੇਲੀ ਦੇ ਪਤੀ ਅਮਰੀਕੀ ਫੌਜ ਦੇ ਵਿੱਚ ਮੇਜਰ ਹਨ ਅਤੇ ਇਨੀ ਦਿਨੀ ਉਹ ਅਫਰੀਕਾ ਵਿੱਚ ਤਾਇਨਾਤ ਨੇ। Then she comes over to see me at Mar-a-Lago. Sir, I will never run against you. She brought her husband. Where's her husband? Oh, he's away. He's away. What happened to her husband? What happened to her husband? Where is he? He's gone. He knew. He knew. But no, think of this. Think of this. I will never run against you, sir, but it's all over tape. We've got like 19 versions. The great Dan Scavino, he made 19 versions of it. I will never run against him. Will you run against him? I will never. A little while later, I'd like to announce my candidacy. We don't need people like this. And I'll tell you what, she did a job. She was fine. She was okay. But I didn't put her there because I wanted her there at the United Nations. That was up to me. I wanted to take your lieutenant governor, who's right here, and make him governor. That's what I wanted. But I got a call from the top guy. He said, please stop the tariffs. You're killing us. I said, okay. But they're great negotiators. I mean, they are great much better than the people we have negotiating. We have these guys go over there begging. They're like beggars. But they knew that Crooked Joe and Nikki Haley are very good for China. They're China people. They're into China. Donald J. Trump is good for the United States of America. That's what I'm good for. By the way, did you see the picture? And we have, I have hardly used this crazy teleprompter today. It's terrible. We have enough time for this, right? Yes? Do we have enough time? Should we give you, David, should we give you Club for Growth? Club for Growth. David, stand up, please. He's now with us 100%. He's with us 100%. Thank you. Thank you. Good to have you, man. Now, did they show you the picture of Mitt Romney? He's like kryptonite. If you touch Mitt Romney, you go down. I had a certain senator, I won't say which one. I endorsed him. He took a 44-point lead. And then Mitt Romney got involved with him. And he started saying, here's the endorsement of Mitt Romney. That's a kill. He went from 44-point lead to a 10-point deficit. ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰੇ ਪੋਲੀਵਰ ਸਰੀ ਪਹੁੰਚੇ, ਜਿੱਥੇ ਉਹਨਾਂ ਨਿਊਜ਼ ਕਾਨਫਰੰਸ ਕਰਦਿਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਨਿਸ਼ਾਨੇ ਸਾਧੇ ਅਤੇ ਆਪਣੀ ਪਾਰਟੀ ਦੀਆਂ ਪ੍ਰਮੁੱਖ ਤਰਜੀਹਾਂ ਬਾਰੇ ਗੱਲਬਾਤ ਕੀਤੀ। ਪੋਲੀਵਰ ਨੇ ਕਿਹਾ ਕਿ ਜੇਕਰ ਉਹ ਸੱਤਾ ਵਿੱਚ ਆਉਂਦੇ ਨੇ ਤਾਂ ਉਹ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ ਅਤੇ ਹਿੰਸਾ ਦੀਆਂ ਘਟਨਾਵਾਂ ਨੂੰ ਠੱਲ ਪਾਉਣ ਲਈ ਜ਼ਰੂਰੀ ਕਦਮ ਚੁੱਕਣਗੇ। ਉਹਨਾਂ ਕਿਹਾ ਕਿ ਜਸਟਿਨ ਟਰੂਡੋ ਕੈਨੇਡੀਅਨ ਸਿੱਖਾਂ ਨੂੰ ਬਚਾਉਣ ਅਤੇ ਉਹਨਾਂ ਦੇ ਕਾਤਲਾਂ ਨੂੰ ਫੜਨ ਦੇ ਵਿੱਚ ਵੀ ਫੇਲ ਸਾਬਤ ਹੋਇਆ ਹੈ। ਜੇਕਰ ਸਾਡੀ ਸਰਕਾਰ ਬਣੀ ਤਾਂ ਅਸੀਂ ਕੈਨੇਡੀਅਨਾਂ ਦੀ ਸੁਰੱਖਿਆ ਕਰਾਂਗੇ। The cost of living faster than at any time in 40 years, forcing 2 million Canadians every month to go to a food bank. Surrey food banks are overflowing
with people, running out of food because people can no longer afford to give, and there's so many people demanding the food. Have you seen that, Jesse? Yeah. Incredible. Yeah. The Sikh community has been wonderful in its generosity in opening up wonderful food banks, but they're under immense strain because of Trudeau and the NDP driving up the cost of living. Work no longer pays. You make it, Trudeau takes it. Housing costs have doubled under Trudeau and the NDP, to the point where Vancouver is now the third most expensive housing market in the world. Let me read some statistics. It's now $1.2 million for the average home in Vancouver. Rentseeker.ca shows that when I was housing minister, rent in Vancouver for a two-bedroom was just $1,368. Now it's $3,528. According to National Bank, it now takes 29 years for the average Vancouverite to save up for a down payment. Before Trudeau and the NDP, you could pay off your mortgage in less than that time. Vancouver has the highest average asking rents of any municipality tracked. And what does the government do? The City of Vancouver adds $1.3 million to the cost of every newly built home with its heavy red tape and regulation and taxes. And so what does Trudeau do? I would punish the City of Vancouver for blocking home building. I would give them fines for their incompetence. Justin Trudeau and his incompetent housing minister, who ruined our immigration system, give more money to Vancouver City Hall so they can hire more bureaucrats to block more home building. And today, the incompetent Sean Fraser, who destroyed our immigration system with his terrible decisions and caused chaos in our communities, now is our housing minister. He's going to show up with yet another photo op and another big check. He is the worst immigration minister we ever had, and he is turning out to be the worst. ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ। ਤੇ ਹੁਣ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।